ਨਾਮ ਹੀ ਲਈਏ ਟਰੈਕਟਰਾਂ ਦੇ ਕਿਹੜੇ ਕਿਹੜੇ ਸੀ ਨਾਮ ਆ ਗਾਡ ਸੋਪਿੰਗ ਨਗਾਰੇ ਵਾਲਾ ਟਰੈਕਟਰ ਤੇ ਆ ਹੈਗਾ ਵਾ ਉਹਨਾਂ ਦਾ ਢਾਡੀ ਸਿੰਘਾਂ ਦਾ ਤੇ ਆ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆ ਪਾਲਕੀ ਸਾਹਿਬ ਦਾ ਟਰੈਕਟਰ ਆ ਸਾਰਾ ਸਾਡੇ ਹਿਸਾਬ ਜਿਸ ਤਰ੍ਹਾਂ ਮਤਲਬ ਕਿਸੇ ਨੇ ਨਵਾਂ ਜਦੋਂ ਲਿਆਉਂਦਾ ਟਰੈਕਟਰ ਉਹਦਾ ਸਜਾਉਣਾ ਪਹਿਲੋਂ ਤੇ ਬਾਅਦ 'ਚ ਫਿਰ ਆ ਪਾਲਕੀ ਸਾਹਿਬ ਤੇ ਆ ਇੱਕ ਆਟੋ ਮਤਲਬ ਐਰਕਾ ਨਗਰ ਕੀਰਤਨ ਜਾਣਾ ਥੋੜ੍ਹੀ ਦੂਰ ਹੈ ਅਤੇ ਤਾਂ ਕਰਕੇ ਫਿਰ ਐਰਕਾ ਗੁਰਦੁਆਰਾ ਅੰਦਰੋਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਹਾਂ ਸਜਾਵਟ ਰਾਤ ਨੂੰ ਤੁਹਾਨੂੰ ਰਾਤ ਇੱਕ ਕਲਿੱਪ ਪਾਵਾਂਗੇ ਜਦੋਂ ਲੜੀਆਂ ਲੁੜੀਆਂ ਸਾਰੀਆਂ ਜਗੰਡੀਆਂ ਹੋਣਗੀਆਂ ਉਹ ਵਾਲੀ ਉਹ ਪਾਵਾਂਗੇ ਅਤੇ ਦਿਖਾਵਾਂਗੇ ਹੁਣ ਚੱਲੀਏ ਘਰ ਨੂੰ ਤਿਆਰ ਹੋਈਏ ਜਾ ਕੇ ਅਤੇ ਆ ਸ਼ੋਰ ਬੱਚਿਆਂ ਲਈ ਉੱਥੇ ਸ਼ਬਦ ਬੋਲਣ ਲਈ ਸ਼ਬਦ ਕੀਰਤਨ ਲਈ ਅਤੇ ਚਲੋ ਹੁਣ ਹੁਣ ਤਿਆਰ ਹੋਈਏ ਜਾ ਕੇ ਘਰ ਨੂੰ ਆਪਣੇ ਘਰ ਵੀ ਮਤਲਬ ਪਾਠ ਧਰਿਆ ਵਾ ਅਤੇ ਆ ਤੁਹਾਨੂੰ ਪੰਜ ਪਿਆਰੇ ਅਤੇ ਗਾਈਜ਼ ਹੁਣ ਆਪਾਂ ਗਏ ਰੈਡੀ ਅਤੇ ਕਲਿੱਪਾਂ ਪਹਿਲਾਂ ਬਣਾ ਲਈਆਂ ਅਤੇ ਉਹ ਅਸੀਂ ਐਡ ਕਰ ਦਿੰਦੇ ਵਿੱਚ ਅਤੇ ਵੇਖ ਲਓ ਤੁਸੀਂ ਅਤੇ ਬਾਹਰੋਂ ਬਾਕੀਆਂ ਨੂੰ ਮਿਲਾਉਂਦੇ ਹਾਂ ਆਪਣੇ ਵੀਰ ਭਰਾ ਆ ਗਏ ਆ ਹਜੇ ਅੱਧੇ ਰਹਿ ਗਏ ਆ ਆ ਪਰਨਾ ਬੰਨਾ ਡੇਰ ਰਘੂ ਐਮੀ ਸਾਗਰ ਆ ਆਜ਼ਾਦ ਆਜ਼ਾਦਾ ਆ ਜੋਬਨ ਹਲੇ ਵਲੋਗਰ ਆ ਸਾਡੇ ਗਤਕੇ ਵਾਲਿਆਂ ਦੇ ਸਸਤਰ ਸਾਰੇ ਇਹ ਵੀ ਤੁਹਾਨੂੰ ਦਿਖਾਵਾਂਗੇ ਵਿੱਚ ਨਮਸਕਾਰ ਕਰਨੀ ਹੈ ਆਪਾਂ ਪਾਤਸ਼ਾਹ ਕੋਲ ਕੁਝ ਲੈਣਾ ਲੈਣ ਵਾਸਤੇ ਆਏ ਅੱਜ ਪਾਤਸ਼ਾਹ ਵੀ ਸਾਡੇ ਨਾਲ ਨੇ ਜਿਹੜੀ ਵੀ ਅਰਦਾਸ
ਕਿੰਨੇ ਪ੍ਰਸ਼ਾਦੇ ਖਾ ਲਏ ਪਿੱਛੇ ਵੇਖ ਲਾ ਰੋਟੀ ਪ੍ਰਸ਼ਾਦਾ ਸੁੱਟਦੇ ਲੱਗਾ ਵੀਰ ਦਾ ਵਾਹਿਗੁਰੂ ਕਰੋ ਮਾਮਾ ਨਗਰ ਕੀਰਤਨ ਤੇ ਆਏ ਜੇ ਮਾਮਾ ਸਾਰੇ ਵੇਖਣ ਹੀ ਤੈਨੂੰ ਡਏ ਆ ਤੇ ਪੂਰੀ ਮਾਰੇ ਮਨਾ ਚੱਲੀ ਜਾਣੀ ਨਾ ਚੱਲੀ ਜਾਣੀ ਨਾ ਜੈਕਟ ਨਾ ਪਾੜ ਦਿਓ ਮਾਮਾ ਮੋਟਿਆ ਕਮੀਜ਼ ਤੇ ਸਿੱਧੀ ਕਰ ਸ਼ਿਲਟ ਕਿਹੜੀ ਵਧੀਆ ਲੱਗਣੀ ਮਾਮਾ ਸ਼ਿਲਟ ਲੈਣ ਦੇ ਉਹ ਸ਼ਿਲਟ ਘੈਂਟੀ ਰਹਿਣ ਦੇ ਰਹਿ ਸ਼ਿਲਟ ਕੱਲੀ ਕਿਵੇਂ ਲੱਗਣ ਦਿਆ ਕੁਰਾ ਲੋਕ ਕੋਟ ਪਏ ਲੋਂਗ ਕੋਟ ਬਣਾ ਲਿਆ ਮੁੰਡੇ ਨੇ ਲੋਂਗ ਕੋਟ ਉਹਨੇ ਵਿਆਹ ਵੇਖਦਾ ਯਾਰ ਪਾ ਕੇ ਸੋਹਣਾ ਮੁੰਡਾ ਬੰਨੇ ਨਾ ਪੜਨਾ ਵੀਰ ਮੈਂ ਆਹ ਫੜਿਆ ਗਿਆ ਉਹੀ ਕੀ ਕਰਨ ਲੱਗਾ ਇਹਦਾ ਸਾਰੇ ਨੂੰ ਪਤਾ ਨੀ ਕਿਉਂ ਨਿੱਕੀ ਆਉਂਦੀ ਤੈਨੂੰ ਪਤਾ ਨੀ ਕਿਉਂ ਟੈਡ ਹੀ ਮੋਟੇ ਤੇਰੇ ਤੇ ਖੁੱਲੀ ਡੁੱਲੀ ਆਉਂਦੀ ਆ ਆਪਣੇ ਗੁਰਦੁਆਰੇ ਮੇਨ ਚਲ ਜਾਣੀ ਆ ਤੇ ਫਿਰ ਸਮਾਪਤੀ ਹੋ ਜਾਣੀ ਆ ਤੇ ਹੁਣ ਮਿਲਦੇ ਨਾਲੇ ਗਤਕੇ ਵਾਲੇ ਅੱਗੇ ਆ ਤੇ ਉਹ ਨਾਲੇ ਦਿਖਾਉਂਦੇ ਤੁਹਾਨੂੰ ਅੱਗੇ ਤੇ ਗਾਈਸ ਹੁਣ ਆਪਾਂ ਮਤਲਬ ਕਿ ਗੁਰਪੁਰਬ ਹੁਣ ਆਪਣੇ ਗੁਰਦੁਆਰੇ ਆਉਣ ਲੱਗਾ ਤੇ ਇੱਧਰ ਹੋ ਰਹੀ ਆ ਦੁੱਧ ਦੀ ਤਿਆਰੀ ਤੇ ਹੁਣ ਤੁਹਾਨੂੰ ਇੱਥੇ ਮਤਲਬ ਹੁਣ ਗੱਤਕਾ ਹੋਣਾ ਵਾ ਉਹ ਤੁਹਾਨੂੰ ਦਿਖਾਉਂਦੇ ਆ ਤੇ ਆ ਰਿਹਾ ਆਪਣਾ ਗੁਰਦੁਆਰਾ ਤੇ ਮਿਲਦੇ ਹੁਣ ਬਾਅਦ ਚ
ਵਧੀਆ ਬੰਨੀ ਭਾਈ ਮਿੱਤਰੋ ਸਮਾਪਤੀ ਹੋ ਗਈ ਗੁਰਪੁਰਬ ਦੀ ਤੇ ਹੁਣ ਆਪਾਂ ਛਾਕ ਲਿਆ ਆਪਣਾ ਬਦਾਮ ਵਾਲਾ ਦੁੱਧ ਛਾਕ ਕੇ ਬਦਾਮ ਵਾਲਾ ਦੁੱਧ ਛਾਕ ਕੇ ਬਸ ਹੋ ਗਈ ਅੱਜ ਮਿੱਤਰੋ ਮਾਸਾ ਪਿੱਛੇ ਮੈਂ ਵਾਈਡ ਐਂਗਲ ਨਹੀਂ ਨਾ ਲੜਨਾ ਤੇ ਹੁਣ ਸਮਾਪਤੀ ਹੋ ਗਈ ਆ ਤੇ ਲੜੀਆਂ ਚ ਗਾਉਣ ਨਹੀਂ ਡੇ ਜਾਂ ਗਾਉਣ ਦੇ ਤਾਂ ਦਿਖਾਉਂਦੇ ਆ ਤੇ ਫਿਰ ਵਲੌਗ ਦੀ ਕਰਦੇ ਆਪਾਂ ਐਂਡਿੰਗ।